ਉਹੀ ਪਕੌੜੇ ਬਣਾਉਣ ਲੱਗੀਆਂ ਜੀ। ਕਿਹੜੇ ਦੱਸੋ ਵੀ? ਆਲੂ ਗੋਭੀ ਵਾਲੇ, ਆਲੂ ਪਾਲਕ ਵਾਲੇ। ਗੋਭੀ ਆਈ ਨਹੀਂ ਵਿੱਚ। ਪਾਲਕ ਮੰਦਰ ਤੋਂ ਵਾਪਸ ਆ ਗਿਆ ਸੀ ਆ ਕੇ ਜੀ ਖੇਤ 'ਚ ਕਰਾਈ ਕਰਨ, ਫਲ ਵੀ ਮਾਰਨੇ ਸੀਗੇ, ਆਪਣੇ ਖੇਤ ਪੱਧਰੇ ਕਰਦੇ ਪਏ ਆ। ਇੱਥੇ ਹੁਣ ਬੂਟੇ ਲਾਉਣੇ ਸੀ ਭੱਜੇ ਸਾਰਾ ਪੱਧਰਾ ਕਰਕੇ। ਕਿੰਨਾ ਟਾਈਮ ਹੋ ਗਿਆ ਇੱਥੇ ਵੇਲਾ ਬਣਿਆ ਸੀ, ਜੰਗਲੇ ਸੀਗਾ ਜੀ, ਬਹੁਤ ਪੱਧਰਾ ਕੀਤਾ ਇੱਥੋਂ।